ਓਕੇ, ਸਤਿ ਸ੍ਰੀ ਅਕਾਲ ਆਂਟੀ ਜੀ, ਤੁਸੀਂ ਆਏ ਮੇਰੇ ਨਾਲ ਇੱਥੇ ਇੰਟਰਵਿਊ ਕਰਨ। ਥੈਂਕ ਯੂ ਤੁਹਾਡਾ ਬਹੁਤ ਬਹੁਤ। ਸਤਿ ਸ੍ਰੀ ਅਕਾਲ। ਆਂਟੀ ਜੀ, ਤੁਹਾਡਾ ਨਾਂ ਕੀ ਆ? ਰੇਸ਼ਮ ਕੌਰ। ਓਕੇ। ਤੁਹਾਡਾ ਲਾਸਟ ਨੇਮ ਕੀ ਆ? ਖੁਣ ਖੁਣ। ਓਕੇ। ਤੁਹਾਡਾ ਜਨਮ ਦਿਨ ਕਦੋਂ ਆ? 1942। ਓਕੇ ਓਕੇ। ਤੁਹਾਡਾ ਜਨਮ ਕਿੱਥੇ ਹੋਇਆ ਸੀ? ਇੰਡੀਆ ਦੇ ਵਿੱਚ। ਓਕੇ। ਹੁਸ਼ਿਆਰਪੁਰ ਜ਼ਿਲ੍ਹੇ 'ਚ ਪਿੰਡ ਹੈਗਾ ਸਰਿਆਲਾ ਵੱਡਾ, ਉੱਥੇ। ਓਕੇ। ਤੁਸੀਂ ਮੈਨੂੰ ਦੱਸੋਗੇ ਤੁਹਾਡਾ ਫੈਸਲਾ ਕਿੱਦਾਂ ਬਣਿਆ ਕੈਨੇਡਾ ਨੂੰ ਆਉਣ ਲਈ? ਫਿਰ ਮੇਰਾ ਵਿਆਹ ਹੋ ਗਿਆ, ਵਿਆਹ ਤੋਂ ਬਾਅਦ ਪਤਾਰੇ ਆ ਗਈ, ਫਿਰ ਮੇਰਾ ਫਾਦਰ ਇਨ ਲਾ ਇੱਥੇ ਆ ਗਿਆ, ਉਹਨੂੰ ਉਹਦੀ ਭੈਣ ਨੇ ਸੱਦਿਆ ਸੀ ਚਿੱਠੀ ਭਰ ਕੇ। ਉਦੋਂ ਬਾਅਦ ਫਿਰ ਮੇਰੇ ਘਰ ਵਾਲਾ ਇੱਥੇ ਆਇਆ, ਇਹਨੂੰ ਫਿਰ ਚਿੱਠੀ ਭਰੀ ਸਾਡੀ, ਤਾਂ ਅਸੀਂ 3 ਬੱਚੇ ਸੀ ਮੇਰੇ ਕੋਲ। ਛੋਟੇ ਸੀ? ਬਹੁਤ ਛੋਟੇ ਸੀ। ਇੱਕ 5 ਸਾਲਾਂ ਦਾ ਸੀ, ਇੱਕ 7 ਸਾਲਾਂ ਦਾ ਸੀ। ਬੇਬੀ ਛੋਟੀ ਸੀਗੀ, ਉਹ 3.5 ਸਾਲ ਦੀ ਸੀ। ਕਿਹੜੇ ਸਾਲ ਉਹ ਗੱਲ ਸੀ ਜਦੋਂ ਤੁਸੀਂ ਆਏ? ਕਿਹੜੇ ਸਾਲ ਤੁਸੀਂ ਆਏ ਕੈਨੇਡਾ ਨੂੰ? ਕੈਨੇਡਾ ਨੂੰ? ਹਾਂਜੀ। ਕੈਨੇਡਾ ਨੂੰ 1972 ਵਿੱਚ। ਓਕੇ। ਹਾਂ। ਜਦੋਂ ਫਿਰ ਤੁਹਾਡੇ ਹਸਬੈਂਡ ਨੇ ਤੁਹਾਨੂੰ ਸਪਾਂਸਰ ਕੀਤਾ ਸੀ ਆਉਣ ਲਈ ਇੱਥੇ? ਓਕੇ। ਜਦੋਂ ਤੁਸੀਂ ਕੈਨੇਡਾ ਆਏ, ਤੁਹਾਨੂੰ ਯਾਦ ਵਾ ਤੁਸੀਂ ਕਿਹੜੇ ਰਸਤੇ ਤਰ੍ਹਾਂ ਆਏ? ਕਿਹੜੀ ਏਅਰਲਾਈਨ ਸੀ ਤੇ ਕਿੱਥੇ ਤੁਸੀਂ ਰੁਕੇ ਹੋਵੋਗੇ? ਏਅਰਲਾਈਨ ਜਾਪਾਨ ਵਿੱਚ ਦੀ ਆਈ ਸੀ, ਹਾਂਗਕਾਂਗ ਵਿੱਚ ਦੀ। ਫਿਰ ਉੱਥੇ ਰਾਤ ਰਹੇ, ਫਿਰ ਆਏ ਵੈਨਕੂਵਰ। ਵੈਨਕੂਵਰ ਤੋਂ ਇੱਕ ਕੁੜੀ ਨੇ ਬਹੁਤ ਸਾਡੀ ਮਦਦ ਕੀਤੀ, ਨਿਆਣੇ ਨੂੰ ਵੀ ਫੜਿਆ, ਸਮਾਨ ਵੀ ਮੇਰਾ ਫੜਿਆ। ਪਲੇਨ ਦੇ ਕੋਲ ਹੀ ਉਹ ਤਾਂ ਆ ਗਈ ਤੇ ਤੁਹਾਡਾ ਪਲੇਨ ਨਿਕਲਣ ਵਾਲਾ ਆ ਕੈਲਗਰੀ ਦਾ, ਤੁਹਾਨੂੰ ਮੈਂ ਮਦਦ ਕਰਦੀ, ਹੈਲਪ ਬਹੁਤ ਕਰਦੀ ਸੀਗੀ ਉਹ, ਕਹਿੰਦੀ। ਇੰਡੀਅਨ ਸੀਗੀ ਕੁੜੀ, ਉੱਥੇ ਇੰਡੀਅਨ ਕੁੜੀ ਏਅਰਪੋਰਟ 'ਚ ਕੰਮ ਕਰਦੀ? ਏਅਰਪੋਰਟ 'ਚ ਕੰਮ ਕਰਦੀ ਸੀਗੀ ਤੇ ਵੈਨਕੂਵਰ? ਵੈਨਕੂਵਰ। ਓਕੇ। ਹੁਣ ਫਿਰ ਸਾਨੂੰ ਸਟੈਂਪ ਲਵਾ ਕੇ ਤੇ ਚੜਾਤਾ ਪਲੇਨ 'ਚ। ਓਕੇ। ਕਿੱਥੇ ਨੂੰ ਪਲੇਨ ਚੜਾਤਾ? ਕੈਲਗਰੀ ਨੂੰ, ਵੈਨਕੂਵਰ ਤੋਂ ਕੈਲਗਰੀ ਨੂੰ। ਹਾਂਜੀ। ਜਦੋਂ ਤੁਸੀਂ ਉੱਥੇ ਆਪਣੀ ਟੋਕੀਓ ਉੱਥੇ ਰੁਕਿਆ, ਉੱਥੇ ਸਾਨੂੰ ਕੁਛ ਮੁਸ਼ਕਲ ਹੋਈ ਲੱਗਾ? ਮੁਸ਼ਕਿਲ ਜ਼ਿਆਦਾ ਤਾਂ ਇੰਗਲਿਸ਼ ਦੀ ਸੀਗੀ, ਉੱਦਾਂ ਹੋਰ ਤਾਂ ਕੋਈ ਮੁਸ਼ਕਿਲ ਨਹੀਂ ਸੀ ਹੋਈ। ਓਕੇ। ਫਿਰ ਤੁਸੀਂ ਕੈਲਗਰੀ ਪਹੁੰਚ ਗਏ? ਹਾਂਜੀ। ਫਿਰ ਮੋਰੇ ਇਹ ਗਏ, ਸਾਰੀ ਫੈਮਿਲੀ ਗਈ ਹੋਈ ਸੀ ਲੈਣ ਸਾਨੂੰ। ਤੇ ਇੱਥੇ ਗੋਲਡਨ ਆ ਗਏ, ਮੋਰੇ ਸਲਾਈਡ ਆ ਗਈ ਰਾਹ ਦੇ ਵਿੱਚ ਸਨੋ ਦੀ, ਕੈਲਗਰੀ ਦੇ ਰਾਹ 'ਚ। ਫਿਰ ਉੱਥੋਂ ਪਿੱਛੇ ਨੂੰ ਮੁੜ ਕੇ ਜਾ ਕੇ ਰੇਡੀਓ ਬਲਦੀ ਆਏ। ਕਿਹੜੇ ਮਹੀਨੇ ਦੀ ਗੱਲ ਸੀ ਇਹ? ਇਹ ਹੈਗੀ ਆ ਮਾਰਚ ਦੀ। ਓਕੇ। ਕਾਫੀ ਸਨੋ ਪੈਂਦੀ ਸੀ ਬਾਹਰ? ਬਹੁਤ। ਓਕੇ। ਉਦੋਂ ਬਹੁਤ ਪੈਂਦੀ ਸੀ ਸਨੋ। ਓਕੇ। ਜਦੋਂ ਤੁਸੀਂ ਆਪਣੇ ਹਸਬੈਂਡ ਨੂੰ ਫਿਰ ਕੈਲਗਰੀ ਏਅਰਪੋਰਟ ਮਿਲੇ, ਕਿੰਨੇ ਸਾਲ ਲੰਘ ਗਏ ਸੀ ਤੁਸੀਂ ਆਪਣੇ ਹਸਬੈਂਡ ਨੂੰ ਦੇਖਿਆ ਨਹੀਂ ਸੀ? ਤੁਹਾਨੂੰ ਚੇਤਾ? ਚੇਤਾ ਇਹ 70 'ਚ ਆਏ ਸੀਗੇ, ਤਾਂ 72 'ਚ ਅਸੀਂ ਫਿਰ ਆ ਗਏ। ਓਕੇ। 2 ਸਾਲ। ਓਕੇ, 2 ਸਾਲ। ਤੁਹਾਨੂੰ ਕਿੱਦਾਂ ਕੈਨੇਡਾ ਪਹਿਲਾਂ ਲੱਗਾ ਤੁਸੀਂ ਜਦੋਂ ਆਏ? ਕੈਨੇਡਾ ਤਾਂ ਬਹੁਤ ਸੋਹਣਾ ਲੱਗਾ, ਸਾਰੀ ਫੈਮਿਲੀ ਤਾਂ ਇੱਥੇ ਸੀ। ਮੈਂ ਹੀ ਇਕੱਲੀ ਸੀਗੀ ਇੰਡੀਆ 'ਚ ਪਿੱਛੇ ਨਿਆਣੇ ਲੈ ਕੇ। ਇੰਦਾ ਸਨੋ ਇੱਥੇ ਪੈਂਦੀ ਹੋਗੀ? ਸਨੋ ਤਾਂ ਬਹੁਤ ਪੈਂਦੀ ਸੀ। ਤੁਹਾਨੂੰ ਕਿੱਦਾਂ ਲੱਗਾ ਉਹ? ਪਹਿਲੇ ਸਾਲ ਤਾਂ ਨਹੀਂ ਪਤਾ, ਫਿਰ ਉੱਦਾਂ ਜਿੱਦਾਂ ਅੰਦਰ ਹੀ ਰਹਿੰਦੇ ਸੀ ਤੇ ਫਿਰ ਹੌਲੀ ਹੌਲੀ ਵੀ ਤੇ ਠੰਡ ਬੜੀ ਆ ਸਨੋ ਦੇ ਨਾਲ। ਉੱਦਾਂ ਵੀ ਠੰਡ ਜ਼ਿਆਦਾ ਆ ਇੱਥੇ, ਗੋਲਡਨ 'ਚ ਪਹਾੜਾਂ ਦੇ ਵਿੱਚ ਵਾ ਨਾ ਇਹ ਸ਼ਹਿਰ, ਤੇ ਠੰਡ ਤਾਂ ਫਿਰ ਸੀਗੀ। ਹਾਂ। ਓਕੇ। ਤੇ ਜਿਹੜਾ ਤੁਹਾਡੀ ਫਰਸਟ ਯਾਦ ਕੀ ਆ ਕੈਨੇਡਾ ਦੀ? ਪਹਿਲੀ ਯਾਦ ਕੀ ਆ ਕੈਨੇਡਾ ਦੀ? ਫਿਰ ਤੁਸੀਂ ਗੋਲਡਨ ਆ ਗਏ, ਫਿਰ ਤੁਸੀਂ ਇੱਥੇ ਡੋਨਲਡ? ਨਹੀਂ, ਮੈਂ ਡੋਨਲਡ ਨਹੀਂ ਗਈ। ਡੋਨਲਡ ਇੱਥੇ ਹੀ ਓਕੇ। ਗੋਲਡਨ 'ਚ ਆਈ ਹਾਂ। ਓਕੇ। ਹਾਂ। ਓਕੇ।
ਜਿਹੜੇ ਤੁਹਾਡੇ ਪਹਿਲਾ 5 ਸਾਲ ਇੱਥੇ ਸੀ ਗੋਲਡਨ ਦੇ ਵਿੱਚ ਤੁਹਾਨੂੰ ਕੁਛ ਤੁਹਾਨੂੰ ਕਿੰਦਾ ਦਾ ਲੱਗਾ ਕੁਛ ਮੁਸ਼ਕਲ ਲੱਗਾ ਹੋਵੇ? ਹਾਂ, ਸਾਰੀ ਫੈਮਿਲੀ ਇਕੱਠੀ ਇੱਕ ਘਰ 'ਚ ਰਹਿੰਦੀ ਸੀ। ਸੋ ਇੱਕ ਕਮਰੇ ਦੇ ਵਿੱਚ ਬੱਚਿਆਂ ਨੂੰ ਲੈ ਕੇ ਰਹਿਣਾ, 5 ਜਣੇ ਅਸੀਂ। ਤੰਗੀ ਥੋੜੀ ਕੁ ਪਹਿਲਾਂ ਆਈ, ਫਿਰ ਉਦਾਂ ਠੀਕ ਹੋ ਗਈ ਹੌਲੀ ਹੌਲੀ। ਫਿਰ ਇੱਥੇ ਕੰਮ ਵੀ ਕਰਦੀਆਂ ਨਹੀਂ ਸੀ ਲੇਡੀਆਂ, ਕੰਮ ਪਹਿਲਾਂ ਨਹੀਂ ਸੀ ਗਾ ਇੱਥੇ। ਫਿਰ ਇੱਕ ਏਦਾਂ ਪਾਰਟੀ ਹੋਣੀ, ਅਸੀਂ ਇਕੱਠੀਆਂ ਹੋਈਆਂ ਕੁੜੀਆਂ ਗੱਲਾਂ ਕਰਨ ਵੀ ਹਿੱਲ ਟੌਪ ਤੇ ਰੈਸਟੋਰੈਂਟ ਆ, ਉੱਥੇ ਕੰਮ ਭਾਂਡੇ ਧੋਣ ਦਾ ਕਰਦੀਆਂ, ਡਿਸ਼ ਵਾਸ਼ਰ ਦਾ। ਤੇ ਫਿਰ ਮੈਂ ਕਿਹਾ ਫਿਰ ਤਾਂ ਅਸੀਂ ਵੀ ਲੱਗ ਸਕਦੀਆਂ। ਉਹ ਕਹਿੰਦੀ ਹਾਂ ਉਹਨਾਂ ਨੂੰ ਤਾਂ ਲੋੜ ਵਾ। ਤੇ ਫਿਰ ਨਿਆਣੇ ਛੋਟੇ ਸੀਗੇ ਤਾਂ ਫਿਰ ਨਹੀਂ ਲੱਗਾ। ਫਿਰ ਚਿਰ ਬਾਅਦ ਆਪਣਿਆਂ ਨੂੰ ਮੋਟਰ ਪਾ ਲਏ, ਰੈਸਟੋਰੈਂਟ ਵੀ ਹੋ ਗਏ, ਮੋਟਰ ਹੋ ਗਏ। ਫਿਰ ਕੰਮ ਸ਼ੁਰੂ ਕਰ ਦਿੱਤਾ। ਹਾਂ, ਇਹ ਕੰਮ ਬਹੁਤ ਕੀਤਾ। 17 ਸਾਲ ਕੀਤਾ ਮੋਟਲ ਦਾ ਹੀ ਹਾਊਸਕੀਪਰ। ਹਾਂ, ਫਿਰ ਕਰਦੇ ਕਰਦੇ ਬੁੜੇ ਹੋ ਗਏ। ਕੰਮ ਬਹੁਤ ਹਾਰਡ ਵਾ, ਲਾਈਫ ਬਹੁਤ ਇੱਥੇ ਹਾਰਡ ਵਾ। ਹਾਂ, ਪਰ ਉਹਦਾ ਦੇਸ਼ ਤਾਂ ਬਹੁਤ ਵਧੀਆ ਆ, ਏਦਾਂ ਨਹੀਂ। ਤੇ ਮਿਹਨਤ ਨਾਲ ਕੰਮ ਕਰ ਲਓ ਤਾਂ ਕੋਈ ਭੁੱਖਾ ਨਹੀਂ ਰਹਿੰਦਾ। ਜਿਹੜੀ ਆ ਇੱਥੇ ਤੀਵੀਆਂ ਗੋਲਡਨ 'ਚ ਰਹਿੰਦੀਆਂ ਸੀ ਆਪਣੀਆਂ, ਉਹਨਾਂ ਦੀ ਕਿੰਦਾ ਦੀ ਜ਼ਿੰਦਗੀ ਸੀਗੀ? ਇਹਦਾ ਉਹ ਨਿਆਣੇ ਘਰ ਸਾਂਭਦੀਆਂ ਹੋ ਗਈਆਂ। ਉੱਥੇ ਲਾਂਡਰੀ ਮਸ਼ੀਨਾਂ ਹੁੰਦੀਆਂ ਸੀ ਘਰ ਹੱਥ? ਨਹੀਂ, ਕੁਛ ਨਹੀਂ ਸੀ ਹੁੰਦਾ। ਉਹ ਫਿਰ ਲਾਂਡਰੀ ਮਸ਼ੀਨਾਂ ਹੁੰਦੀਆਂ ਸੀਗੀਆਂ, ਉੱਥੇ ਕੱਪੜੇ ਧੋਣ ਜਾਂਦੇ ਸੀ। ਘਰੀ ਮਸ਼ੀਨਾਂ ਹੈ ਨਾ ਸੀ ਹਲੇ। ਸਟੋਰ ਦੇ ਦੁਕਾਨ 'ਚ? ਹਾਂ, ਦੁਕਾਨ 'ਚ। ਹਾਂ, ਫਿਰ ਮਸ਼ੀਨਾਂ ਛੇਤੀ ਆ ਗਈਆਂ, ਛੇਤੀ ਵਧੀਆ ਕੰਮ ਹੋ ਗਿਆ। ਸਾਡੇ ਆਇਆਂ ਤੇ ਤਾਂ ਇਦਾਂ ਦਾ ਕੰਮ ਹੋ ਗਿਆ ਸੀ। ਪਹਿਲਾਂ ਕਹਿੰਦੇ ਲੱਕੜੀ ਦੀ ਹੀਟ ਹੁੰਦੀ ਸੀਗੀ, ਉਹਦੇ ਵਿੱਚ ਉਹਦੇ ਉੱਤੇ ਪਾਣੀ ਤੱਤਾ ਕਰਨਾ, ਉਹਦੇ ਉੱਤੇ ਦਾਲ ਬਣਾਉਣੀ, ਉੱਤੇ ਰੋਟੀ ਬਣਾਉਣੀ, ਉਹਦਾ ਹੀ ਨਿੱਘ ਘਰ ਦੇ ਵਿੱਚ ਕਰਨਾ। ਜਦੋਂ 72 'ਚ ਅਸੀਂ ਆਏ ਆ, ਫਿਰ ਤਾਂ ਘਰ ਵੀ ਨਵਾਂ ਹੀ ਬਣਾਇਆ ਸੀ। ਰਹਿੰਦੇ ਭਾਵਾਂ ਅਸੀਂ ਇੱਕ ਰੂਮ 'ਚ ਸੀ, ਪਰ ਫਿਰ ਸਾਰਾ ਕੁਛ ਸੀਗਾ ਨਵਾਂ। ਜਿਹੜੀ ਪੰਜਾਬੀ ਗਰੋਸਰੀ ਹੁੰਦੀ ਉਹ ਮਿਲ ਜੂਦੀ ਹੁੰਦੀ ਸੀ ਇੱਥੇ? ਇੱਕ ਸਟੋਰ ਸੀ ਪਹਿਲਾਂ, ਉਹ ਡਾਨਲ ਸੀ। ਫਿਰ ਇੱਥੇ ਆ ਗਈ, ਉਹਦੇ ਕੋਲੋਂ ਆਟਾ ਦਾਲ ਚੌਲ ਲੈ ਆਉਂਦੇ ਹੁੰਦੇ ਸੀ। ਉਦੋਂ ਇੱਥੇ ਹੁੰਦੇ ਸੀਗੇ ਪੰਜਾਬੀਆਂ ਦਾ ਤੀਵੀਆਂ ਦੇ ਸੂਟਾਂ ਦਾ ਸਟੋਰ? ਨਹੀਂ, ਉਹ ਇੱਥੇ ਨਹੀਂ, ਉਹ ਵੈਨਕੂਵਰ ਹੀ ਸੀ। ਕਲਗਰੀ ਵੀ ਫਿਰ ਬਾਅਦ ਵਿੱਚ ਪਈਆਂ ਸਟੋਰਾਂ। ਤੇ ਉਹਦਾ ਗਰੋਸਰੀ, ਇੰਡੀਅਨ ਗਰੋਸਰੀ ਤਾਂ ਕਲਗਰੀ ਤਾਂ ਲਿਆਉਂਦੇ ਹੁੰਦੇ ਸੀ। ਜਦੋਂ ਕੁਛ ਨਵਾਂ ਸੂਟ ਚਾਹੀਦਾ ਹੁੰਦਾ ਸੀ ਕੁਛ ਤੇ ਸਾਰੇ ਉਹ ਫਿਰ ਇੰਡੀਆ ਤੋਂ ਆਇਓ ਸੀਗੇ, ਜਿਹੜੇ ਆਇਓ ਸੀ ਉਹੀ ਪਾਈ ਜਾਂਦੇ ਸੀਗੇ। ਜੇ ਕੋਈ ਵੈਨਕੂਵਰ ਨੂੰ ਜਾਵੇ ਤਾਂ ਫਿਰ ਉਹ ਤੋਂ ਮੰਗਾ ਲੈਣਾ। ਪੰਜਾਬੀ ਦੇ ਕੋਈ ਮਿਠਾਈ ਵਾਲੀ ਦੁਕਾਨਾਂ ਹੋਵੇ? ਨਹੀਂ, ਇੱਥੇ ਨਹੀਂ ਕੋਈ ਸੀਗੀ। ਜਦੋਂ ਤੁਸੀਂ ਗੁਰਦੁਆਰਾ ਵੀ ਨਾ ਸੀ ਉਦੋਂ ਤਾਂ ਬਣਿਆ। ਇਹ ਵੀ ਜਾ ਕੇ 79 ਚ ਬਣਿਆ। ਜਦੋਂ ਗੁਰਦੁਆਰਾ ਬਣਿਆ ਨਹੀਂ ਸੀ, ਉਦੋਂ ਜਦੋਂ ਕੁਛ ਹੁੰਦਾ ਸੀਗਾ ਫੰਕਸ਼ਨ, ਜਿਵੇਂ ਕਿਸੇ ਦਾ ਵਿਆਹ ਸ਼ਾਦੀ ਹੋਵੇ ਜਾਂ ਫਿਊਨਰਲ ਵੀ ਹੋਵੇ ਜਾਂ ਹੋਰ ਕੁਛ, ਕੀ ਹੁੰਦਾ ਸੀ ਇੱਥੇ? ਕਮਿਊਨਿਟੀ ਹਾਲ ਸੀਗਾ ਬਹੁਤ ਵੱਡਾ, ਘਰ ਵਾਂਗੂ ਹੀ ਹੋਊ ਗੋਰਿਆਂ ਦਾ, ਉਹਦੇ ਵਿੱਚ ਕਰ ਲੈਂਦੇ ਸੀ ਵਿਆਹ ਵੀ, ਕੋਈ ਪਾਠ ਵੀ ਕਰਾਉਣਾ ਤਾਂ ਉਹਦੇ ਵਿੱਚ ਇਕੱਠੇ ਹੋ ਜਾਂਦੇ ਸੀ। ਫਿਰ ਬਾਬਾ ਜੀ ਦੀ ਬੀੜ ਫਿਰ ਕਿੱਥੇ ਲਾ ਗਏ? ਬੀੜ ਵੈਨਕੂਵਰ ਲਿਆਉਂਦੇ ਸੀ। ਬਾਬੇ ਨੂੰ ਵੀ ਨਾਲ ਹੀ ਲੈ ਆਉਣਾ। ਇੱਥੇ ਪੰਜਾਬੀ ਇੱਥੇ ਹਲੇ ਹੈਗਾ ਨਹੀਂ ਸੀ ਦੀ ਥਾਂ ਪੰਜਾਬੀ ਲੋਕਾਂ ਲਈ ਇਕੱਠੇ ਹੋਣ ਲਈ? ਫਿਰ ਜਦੋਂ ਵੀਕਐਂਡ ਹੁੰਦਾ ਸੀ, ਛੁੱਟੀ ਆ, ਫਿਰ ਕੀ ਪੰਜਾਬੀ ਲੋਕ ਕਰਦੇ ਹੁੰਦੇ ਸੀ? ਇੱਥੇ ਉਦੋਂ ਮੂਵੀਆਂ ਵੀ ਲਾਉਂਦੇ ਹੁੰਦੇ ਸੀ, ਉਹ ਦੇਖਣ ਚਲ ਜਾਣਾ ਬਸ ਏਦਾਂ। ਹਿੰਦੀ ਪੰਜਾਬੀ? ਹਿੰਦੀ ਮੂਵੀ ਆ ਇਹ ਹਿੰਦੀ ਆ, ਪੰਜਾਬੀ ਵੀ ਹਿੰਦੀ ਵੀ। ਇਹਦਾ ਹੀ ਡੈਡੀ ਸੀ ਮੋਹਣੀ ਦਾ ਲਾਉਂਦਾ ਹੁੰਦਾ ਸੀ।
ਕਿੱਥੇ ਰਾਹਦੇ ਹੁੰਦੇ ਸੀ? ਇਹ ਆ ਗੋਰਿਆਂ ਦਾ ਲੈ ਲੈਂਦੇ ਸੀ, ਉਹ ਚਰਚ ਦਾ ਥਾਂ ਖੁੱਲਾ ਹੁੰਦਾ ਸੀ ਥੱਲੇ, ਉਹ ਲੈ ਲੈਂਦੇ ਸੀ। ਓਕੇ ਫਿਰ ਉੱਥੇ ਇਕੱਠੇ ਹੋ ਕੇ ਤਾਂ ਉਹ ਦੇਖਣੀ। ਓਕੇ, ਫਿਰ ਸਾਰੀ ਪੰਜਾਬੀ ਕਮਿਊਨਿਟੀ ਇਕੱਠੀ ਹੋ ਕੇ ਹਾਂ, ਇਕੱਠੇ ਹੋ ਕੇ ਉਹ ਦੇਖਦੇ ਸੀਗੇ। ਓਕੇ, ਤਾਂ ਕੋ ਹੋਰ ਕੋਈ ਸਟੋਰੀ ਹੈਗੀ ਆ ਇੰਦਰ ਦੀਆਂ ਕਹਾਣੀਆਂ, ਲੋਕੀ ਕਿੰਦਾ ਇੱਥੇ ਰਹਿੰਦੇ ਹੁੰਦੇ ਸੀ ਗੋਲਡਨ ਦੇ ਵਿੱਚ? ਗੋਲਡਨ ਚ ਏਦਾਂ ਹੀ ਲੋਕੀ ਫਿਰ ਉਹ ਜਿਹੜੇ ਮੈਂ ਦੱਸਦੀ ਸੀ ਰੈਸਟੋਰੈਂਟ ਚ ਇੱਕ ਦੋ ਬੁੜੀਆਂ ਸੀਗੀਆਂ ਕੰਮ ਕਰਦੀਆਂ, ਕੁੜੀਆਂ ਹੀ ਆਪਣੀਆਂ ਹੀ ਸਾਡੀਆਂ ਹੀ, ਤੇ ਉਹ ਫਿਰ ਉਹਨਾਂ ਨੂੰ ਏਦਾਂ ਕਹਿਣ ਲੱਗ ਪਈਆਂ। ਫਿਰ ਬਾਅਦ ਵਿੱਚ ਤਾਂ ਕੋਸ਼ਿਸ਼ ਸਭ ਲੱਗ ਪਈਆਂ ਕਰਨ। ਉਦੋਂ ਤਨਖਾਹਾਂ ਥੋੜ੍ਹੀਆਂ ਹੁੰਦੀਆਂ ਸੀਗੀਆਂ, ਤਨਖਾਹਾਂ ਬਹੁਤ ਥੋੜ੍ਹੀਆਂ ਸੀਗੀਆਂ। ਫਿਰ ਕੋਸ਼ਿਸ਼ ਕਰਕੇ ਜਦੋਂ ਬੱਚੇ ਪਾਲ ਲਏ, ਆਪ ਗੁਜ਼ਾਰਾ ਕਰ ਲਿਆ, ਫਿਰ ਘਰ ਵੀ ਮਿਲਣ ਲੱਗ ਪਏ, ਬਣਨ ਲੱਗ ਪਏ ਇੱਥੇ ਘਰ। ਹਾਂਜੀ, ਇੱਥੇ ਇਸ ਟਾਊਨ 'ਚ ਹਾਂਜੀ ਜਿਹੜੇ ਹਾਊਸ ਘਰ ਚੰਗੇ ਬਣਨ ਲੱਗ ਪਏ ਜਿੱਦਾਂ। ਹਾਂਜੀ, ਫਿਰ ਖਰੀਦੀ ਗਏ ਲੋਕ। ਫਿਰ ਤਾਂ ਆਹ ਇੱਥੇ ਦਰਖਤ ਹੁੰਦੇ ਸੀ, ਓਕੇ, ਜੰਗਲ ਸੀ ਆ ਸਾਰਾ ਏਰੀਆ। ਸਾਰਾ ਗੁਰਦੁਆਰੇ ਦੇ ਰਹਿੰਦੇ? ਹਾਂ, ਇੱਥੇ ਕੱਟ ਕੇ ਦਰਖਤ ਤਾਂ ਬਣਾਇਆ। ਓਕੇ, ਤੁਸੀਂ ਦੇਖਿਆ ਆਪਣੇ ਅੱਖਾਂ ਦੇ ਹਾਂ ਸਾਹਮਣੇ? ਹਾਂ, ਤਾਂ ਆ ਝੜੀ ਦਰਖਤ ਹੁੰਦੇ ਸੀ ਸਾਰੇ। ਆ CPR ਰੇਲ ਜਿਹੜੀ ਬਣੀ ਆ, ਹਾਂਜੀ, ਇਹ ਇੱਥੇ ਪਾਣੀ ਖੜਾ ਹੁੰਦਾ ਸੀ, ਭਰ ਕੇ ਉਹਨੀ ਕੰਪਲੀਟ ਕਰਕੇ ਤਾਂ ਫਿਰ ਸੀ ਉਹ ਬਣਾਈ ਜਗ੍ਹਾ। ਇੱਥੇ ਸਭ ਦਰਖਤ ਹੁੰਦੇ ਸੀ। ਉੱਥੇ ਪਰੇ ਨੂੰ ਥੋੜਾ ਜਿਹਾ ਹੀ ਸਟਰੀਟਾਂ ਸੀਗੀਆਂ ਤਾਂ ਪੱਧਰੀਆਂ। ਓਕੇ, ਤੁਸੀਂ ਇਕੱਲਾ ਗੋਲਡਨ ਰਹੇ ਹੋਰ ਕੋਈ ਕੈਨੇਡਾ ਦੇ ਸ਼ਹਿਰ ਦੇ ਵਿੱਚ ਵੀ ਤੁਸੀਂ ਰਹੇ? ਨਹੀਂ, ਇੱਥੇ ਹੀ ਰਹੇ ਆ। ਓਕੇ, ਜਿਉਂ ਆਏ ਇੱਥੇ ਰਹੇ। ਹਾਂਜੀ, ਜਦੋਂ ਤੁਸੀਂ ਆਏ ਆ ਇੱਥੇ ਕੈਨੇਡਾ ਨੂੰ, ਤੁਸੀਂ ਵਾਪਸ ਵੀ ਇੰਡੀਆ ਗਏ? ਇੰਡੀਆ? ਹਾਂਜੀ, ਇੰਡੀਆ ਤਾਂ ਹਰੇਕ ਸਾਲ ਜਾਈਦਾ। ਪਹਿਲੀ ਵਾਰੀ ਜੋ ਤੁਸੀਂ ਪਹਿਲੀ ਵਾਰੀ 9-10 ਸਾਲ ਬਾਅਦ ਗਈ ਆ। ਓਕੇ, ਕਾਫੀ ਚਿਰ ਬਾਅਦ। ਫਿਰ ਕਿਰਾਇਆ ਭਾੜਾ ਜੋੜਨਾ ਸੀ ਤਾਂ ਹੀ ਜਾਣਾ ਸੀ। ਹਾਂਜੀ, ਫਿਰ ਹੁਣ ਤਾਂ ਹਰੇਕ ਸਾਲ ਜਾਈਦਾ ਆ। ਓਕੇ, ਤੁਹਾਨੂੰ ਹੋਰ ਕੁਛ ਤੁਹਾਨੂੰ ਲੱਗਾ ਮਾੜਾ ਕੈਨੇਡਾ ਦਾ ਜੋ ਚੰਗਾ? ਨਹੀਂ, ਸਾਨੂੰ ਨਹੀਂ ਮਾੜਾ ਕੁਛ ਲੱਗਾ। ਸਾਡੀ ਜਿਹੜੀ ਗੋਰਿਆਂ ਦੀ ਕਮਿਊਨਿਟੀ ਆ ਜਾਂ ਹੋਰ ਕੌਮਾਂ, ਇਹ ਵੀ ਬਹੁਤ ਚੰਗੀ ਆ, ਸਾਰੇ ਚੰਗੇ, ਬਹੁਤ ਚੰਗੇ ਆ। ਹਲੋ ਕਰਕੇ ਲੰਘਦੇ ਆ, ਬਹੁਤ ਪਿਆਰ ਕਰਦੇ ਆ। ਜਰਮਨ ਦੇ ਲੋਕੀ ਬਹੁਤ ਇੱਥੇ ਸੀਗੇ ਆਏ ਜਦੋਂ ਅਸੀਂ ਆਏ ਆ। ਹਾਂਜੀ, ਉਹ ਤਾਂ ਇੰਨੇ ਚੰਗੇ ਲੋਕ ਆ। ਗੋਰੇ ਵੀ ਬਹੁਤ ਚੰਗੇ, ਸਾਰੀ ਕਮਿਊਨਿਟੀ ਚੰਗੀ ਆ। ਤਦੇ ਤਾਂ ਇੰਨੇ ਸਾਲ ਇੱਥੇ ਰਹਿ ਲਿਆ ਸੀ, ਸਾਰੀ ਲਾਈਫ। ਹਾਂਜੀ, ਹਾਂ। ਤੁਸੀਂ ਹੁਣੀ ਮੇਰੇ ਨਾਲ ਬਾਤ ਕਰਕੇ ਹਟੇ ਆ, ਇੱਥੇ ਲੋਕੀ ਮੂਵੀ ਦੇਖਣ ਜਲਦੇ ਹੁੰਦੇ ਸੀ। ਇੰਦਰ ਦੀਆਂ ਕੋਈ ਥਾਂ ਹੈਗੀ ਆ ਜਿਹੜੀ ਪੰਜਾਬੀ ਕਮਿਊਨਿਟੀ ਲਈ ਖਾਸ ਹੋਵੇ ਇੱਥੇ ਗੋਲਡਨ ਦੇ ਵਿੱਚ? ਇੱਦਾਂ ਦੇ ਤਾਂ ਕੋਈ ਮੈਨੂੰ ਖਾਸ ਪਤਾ ਨਹੀਂ, ਬਸ ਆਹ ਖਾਸ ਬਣ ਗਈ ਤੇ ਛੇਤੀ। ਇਹ ਜ਼ਿਆਦਾ ਖਾਸ ਹੋਏ ਤੇ ਵਿਆਹ ਵੀ ਕਰੀਦੇ ਆ। ਜਿੱਦਾਂ ਮੂਵੀਆਂ ਵੀ ਏਦਾਂ ਪਹਿਲਾਂ ਗੋਰਿਆਂ ਦੇ ਹੀ ਦੇਖਦੇ ਹੁੰਦੇ ਸੀ ਜਾ ਕੇ ਬੰਦੇ, ਜਿਨ੍ਹਾਂ ਨੂੰ ਸ਼ੌਕ ਆ। ਨਿਆਣੇ ਤਾਂ ਹੁਣ ਵੀ ਜਾਂਦੇ ਆ, ਹਨਾ। ਉਦੋਂ ਇੱਥੇ ਆਪਣੇ ਕਿੰਨੇ ਹੁੰਦੇ ਸੀ? ਕਾਫੀ ਹੁੰਦੇ ਸੀ? ਨਹੀਂ, ਬਹੁਤ ਥੋੜੇ। ਫਿਰ ਮਗਰੋਂ ਹੌਲੀ ਹੌਲੀ ਫੈਮਲੀਆਂ ਆਈ ਗਈਆਂ, ਬੰਦੇ ਸੀਗੇ ਇਕੱਲੇ ਇਕੱਲੇ, ਜਿੱਦਾਂ ਸੈਰ ਲਈ ਆਉਂਦੇ ਸੀ। ਹਾਂਜੀ, ਉਦੋਂ ਆਏ ਹੋ ਸੀਗੇ ਫੈਮਲੀਆਂ ਦੀਆਂ। ਫਿਰ ਹੌਲੀ ਹੌਲੀ ਚਿੱਠੀਆਂ ਭਰੀਆਂ ਤਾਂ ਆ ਗਈਆਂ। ਇਹ ਗੁਰਨਾਮ ਕੌਰ ਆਂਟੀ ਸੀਗੀ ਪਹਿਲਾਂ ਤੇ ਇੱਥੇ ਜਾ ਮੇਰੀ ਮਦਰ ਲਾ ਸੀਗੀ। ਬਾਕੀ ਸਾਰੇ ਅਸੀਂ ਭੈਣ ਭਰਾ ਬਾਅਦ 'ਚ ਆਏ ਹਾਂ। ਓਕੇ, ਤੁਸੀਂ ਕਦੇ ਵੀ ਯਾਦ ਕੀਤਾ ਜੋ ਪਹਿਲੀ ਵਾਰੀ ਤੁਸੀਂ ਇੱਥੇ ਆ ਗਏ ਕੈਨੇਡਾ ਨੂੰ, ਤੁਸੀਂ ਯਾਦ ਕੀਤਾ ਇੰਡੀਆ? ਉਹ ਤਾਂ ਭੁੱਲਦਾ ਨਹੀਂ। ਇੰਡੀਆ
ਹਾਂਜੀ ਇੰਡੀਆ ਵੀ ਨਹੀਂ ਭੁੱਲਦਾ, ਇੱਥੇ ਜਦੋਂ ਪਹਿਲੀ ਵਾਰੀ ਆਏ ਉਹ ਵੀ ਨਹੀਂ ਭੁੱਲਦਾ, ਯਾ ਇੰਡੀਆ ਵੀ ਨਹੀਂ ਭੁੱਲਦਾ। ਉਹ ਤਾਂ ਫਿਰ ਆਪਣੀ ਕੰਟਰੀ ਹੈ ਨਾ, ਉੱਥੇ ਤਾਂ ਇੰਨਾ ਫਿਕਰ ਨਹੀਂ ਸੀਗਾ, ਹਾਂਜੀ ਹਨਾ। ਉੱਥੇ ਫਿਰ ਆਪਣਾ ਮੁਲਕ ਸੀਗਾ, ਸਮਝ ਲਾ 30 ਸਾਲ ਉੱਥੇ ਰਹੇ, ਕੋਈ ਫਿਕਰ ਥੋੜੀ ਕਰਦੇ ਸੀਗੇ। ਇੱਥੇ ਏਦਾਂ ਆ ਵੀ ਨਾਲ ਦੀ ਨਾਲ ਆਪਣਾ ਕਮਾਵੋ, ਖਾਵੋ, ਬੱਚੇ ਪਾਲੋ। ਇੱਥੇ ਮਿਹਨਤ ਬਹੁਤ ਕਰਨੀ ਪੈਂਦੀ ਆ, ਮਿਹਨਤ ਦੇ ਨਾਲ ਵਾ ਸਭ ਕੁਛ। ਓਕੇ ਤੁਸੀਂ ਤੁਹਾਡੇ ਨਾਲ ਤੇ 3 ਬੇਟੇ ਨਿਆਣੇ ਆਏ ਸੀ ਤੁਹਾਡੇ ਨਾਲ? 3 ਬੱਚੇ ਆਏ ਸੀ, 2 ਲੜਕੇ 1 ਹਾਂਜੀ ਲੜਕੀ। ਓਕੇ ਤੁਸੀਂ ਆਪ ਇੱਥੇ ਆ ਕੇ ਕੈਨੇਡਾ ਦੇ ਵਿੱਚ ਤੁਸੀਂ ਕਦੇ ਵੀ ਸਪਾਂਸਰ ਕੀਤਾ ਕਿਸੇ ਨਾਲ? ਨਹੀਂ ਕੀਤਾ ਹੀ ਨਹੀਂ। ਤੁਸੀਂ ਕਿਸੇ ਨਾਲ ਨਹੀਂ ਮੰਗਾਇਆ? ਨਾ ਵੱਡੇ ਸੀਗੇ ਭੈਣ ਭਰਾ, ਫਿਰ ਉਦੋਂ ਲਾ ਵੀ ਜਦੋਂ ਅਸੀਂ ਆਏ ਆ ਨਾ, ਹਾਂਜੀ ਛੇਤੀ ਬੰਦ ਕਰ ਦਿੱਤਾ ਇਹਨੇ ਸੈਰ ਲਈ ਆਉਣਾ। ਹਾਂ ਇਹ ਮੇਰਾ ਭਰਾ ਤਾਂ ਉੱਥੋਂ ਦਿੱਲੀ ਤੋਂ ਮੋੜਿਆ ਸੀਗਾ, ਉਦੋਂ ਹੀ ਨਹੀਂ ਪਲੇਨ ਮੋੜਿਆ ਸੀਗਾ ਉੱਥੇ, ਓਕੇ ਹਾਂ ਕੈਨੇਡਾ ਚੋਂ ਜਾਂ ਉੱਥੋਂ ਦਿੱਲੀ ਗਈ ਤਾਂ ਉਹ ਦਿੱਲੀੋਂ ਮੁੜਿਆ ਸੀਗਾ। ਮੈਂ ਨਹੀਂ ਫਿਰ ਕੋਈ ਵੀ ਸੱਦਿਆ। ਓਕੇ ਹੁਣ ਗਾਹਾਂ ਹੈਗੇ ਆ ਮੇਰੇ ਭਤੀਜੀਆਂ 2 ਆਈਆਂ ਆ, ਭਰਾ ਦੀਆਂ ਕੁੜੀਆਂ। ਓਕੇ ਹੋਰ ਕੋਈ ਕਹਾਣੀ ਤੁਸੀਂ ਹੋਰ ਕਹਾਣੀ ਤਾਂ ਨਹੀਂ ਦੱਸਣਾ ਚਾਹੁੰਦੇ? ਓਕੇ ਓਕੇ ਥੈਂਕ ਯੂ ਆਂਟੀ ਜੀ, ਤੁਸੀਂ ਮੈਨੂੰ ਬੈਠ ਕੇ ਇੰਟਰਵਿਊ ਕਰਨ ਲਈ। ਥੈਂਕ ਯੂ। ਥੈਂਕ ਯੂ।